साहिबजादियां दी शहीदी तो बाद शहीदी फौजां ने तुरकां नूं काबू किया, शहीदी पहरे ला के धन धन बाबा जोरावर सिंह साहिब जी ने, धन धन बाबा फतेह सिंह साहिब जी ने अपनी यादगार आप ही कायम करवा ली। तुरकां नूं शहीदी फौजां दे पहरे लग गए, शहीदां ने धौण तो फड़ के गोडा धौण ते धर के तुरकां कोलों शहीदी जगह ते जोत जगवाई सी। वो कथा पुराने बुजुर्गों ने खालसे पंथ नूं सुनाई है। जाओ पई जिसा भांत उन ब्रिधन बताई। उन्हां बुजुर्गों ने बुढ़िया ने इस शहीदी अस्थान की ताकत बारे, इस अस्थान की अजमत बारे दसिया है। उन्होंने दसिया सी, साडे पिता जी ने सुनिया सी, ते पिता जी तो सुन के भाई रतन सिंह जी कहिंदे मैं पंथ प्रकाश विच लिख रहा हाँ, ये सच्ची हकीकत है। गुरद्वारा फतेहगढ़ साहब जी का मुढ़ला इतिहास किवें साहबजादियां की शहादत तो बाद शहीदी फौजां ने, गुप्त गैबी फौजां ने उस अस्थान की मर्यादा कायम रखी सी। जबै वजीर बाल मरवायो। जदों वजीर खां ने सूबे सरहंद ने धन धन बाबा जोरावर सिंह जी, बाबा फतेह सिंह जी नूं शहीद करवा दिता, उहनूं साहबजादियां की शहीदी तो बाद शहीदी पहरे ने पकड़ लिया। शहीदी फौजां आ गईयां, गुप्त फौजां जिहड़ियां दिसदियां नहीं हुंदियां साध संगत जी, पर पहरा बड़ा तगड़ा लांदियां हन। शहीदी फौजां दा पहरा लग गया ते तुरकां नूं बहुत परेशानी होई। कदै सूल कद कहै अफारा। सूबे वजीर खां नूं तकलीफां होणियां शुरू हो गईयां, बीमारियां लग गईयां। कदी कहिंदा मेरे पेट च सूल उठदा है, कदी कहिंदा अफारा होया है। समझ ही नहीं आउंदी वैद्यां हकीमां नूं भी, वह दवाइयां वक्खरियां वक्खरियां बदल बदल के दिंदे रहे, पर किसी दवाई नाल वजीर खां नूं चैन नहीं आया। ਤੇਤ ਨਾ ਦੇਵੈ ਵਹੁ ਮਨ ਸਾਰਾ। ਤੇ ਵਜ਼ੀਰ ਖਾਨ ਮੰਜੇ ਤੇ ਪਿਆ ਰਹਿੰਦਾ, ਕਦੀ ਕਹਿੰਦਾ ਮੈਨੂੰ ਦਰਦ ਹੁੰਦੀ ਹੈ, ਕਦੀ ਕਹਿੰਦਾ ਸੂਲ ਉੱਠਦਾ, ਕਦੀ ਕਹਿੰਦਾ ਅਫਾਰਾ ਉੱਠਦਾ। ਸ਼ਰਮ ਦਾ ਮਾਰਾ ਅਸਲੀਅਤ ਦੱਸਦਾ ਵੀ ਨਹੀਂ। ਉਹਨੂੰ ਅਸਲ 'ਚ ਸ਼ਹੀਦਾਂ ਦੇ ਦਰਸ਼ਨ ਹੁੰਦੇ ਸਨ, ਸਲੋਤਰ ਪੈਂਦੇ, ਡੰਡੇ ਪੈਂਦੇ ਸ਼ਹੀਦੀ ਫੌਜ ਦੇ, ਤੇ ਉਹ ਦੱਸਦਾ ਨਹੀਂ ਸ਼ਰਮ ਦਾ ਮਾਰਾ। ਹਾਂਜੀ, ਜਾਗਤ ਡਰੈ ਔ ਸੂਤੋ ਬਰੜਾਵੈ। ਜਾਗਦਾ ਵੀ ਡਰਦਾ, ਜਦੋਂ ਜਾਗਦਾ ਹੁੰਦਾ ਉਦੋਂ ਵੀ ਡਰ ਜਾਂਦਾ, ਤੇ ਸੁੱਤਾ ਪਿਆ ਤਾਂ ਬਹੁਤ ਡਰਦਾ, ਬਰੜਾਉਂਦਾ ਹੈ, ਸ਼ਹੀਦ ਆ ਗਏ, ਸ਼ਹੀਦ ਆ ਗਏ, ਏਦਾਂ ਬਰੜਾ ਬਰੜਾ ਕੇ ਉੱਠਦਾ ਹੈ। ਹਾਂਜੀ, ਹਾਏ ਹਾਏ ਕਰ ਉੱਠ ਭੱਜ ਜਾਵੇ। ਹਾਏ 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 ਕਰਕੇ ਉੱਠਦਾ, ਬਰੜਾਉਂਦਾ, ਉੱਠ ਸੁੱਤਾ ਸੁੱਤ ਪਿਆ ਉੱਠ ਕੇ ਦੌੜ ਪੈਂਦਾ, ਕੰਧਾਂ 'ਚ ਵੱਜਦਾ ਹੈ, ਝੱਲਾ ਹੋਇਆ ਫਿਰਦਾ ਹੈ। ਵਜ਼ੀਰ ਖਾਨ ਕਹੇ ਬਾਣੋ ਕੋਈ ਨੀਲੋ ਧਾਰੀ। ਲੋਕਾਂ ਨੂੰ ਜਦੋਂ ਕੋਈ ਨੇੜੇ ਦੇ ਬੰਦੇ ਪੁੱਛਦੇ ਹਨ, ਮੌਲਵੀ ਪੁੱਛਦੇ ਹਨ ਵੀ ਤੈਨੂੰ ਕੀ ਹੋਇਆ, ਕਹਿੰਦਾ ਕੋਈ ਨੀਲੇ ਬਾਣੇ ਵਾਲੇ ਹਨ ਮਾਰੇ ਸੋਟੇ ਮੋਹੇ ਰਾਤ ਸਾਰੀ। ਸਾਰੀ ਸਾਰੀ ਰਾਤ ਮੈਨੂੰ ਸੋਟੇ ਮਾਰਦੇ, ਨੀਲੇ ਬਾਣੇ ਵਾਲੇ ਸਿੰਘ ਆ ਕੇ ਸੌਣ ਨਹੀਂ ਦਿੰਦੇ, ਹੁੱਜਾ ਮਾਰ ਕੇ ਉਠਾ ਲੈਂਦੇ ਨੇ। ਦੋ ਬਾਲਕ ਜੋ ਅਬ ਹਮ ਮਾਰੇ। ਫਿਰ ਸੱਚ ਬੋਲਦਾ, ਕਹਿੰਦਾ ਜਿਹੜੇ ਉਹ ਦੋ ਬੱਚੇ ਮੈਂ ਸ਼ਨੀਆਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤੇ ਨੇ। ਗਿਰਦ ਫਿਰੈ ਫੜ ਕਰਦ ਕਟਾਰੇ। ਉਹ ਨਿੱਕੇ ਨਿੱਕੇ ਦੋਵੇਂ ਸਾਹਿਬਜ਼ਾਦੇ ਹੱਥ ਵਿੱਚ ਕਟਾਰਾਂ ਫੜੀਆਂ ਮੈਨੂੰ ਘੂਰਦੇ ਨੇ, ਮੈਨੂੰ ਮਾਰਨ ਆਉਂਦੇ ਨੇ, ਮੇਰੇ ਆਲੇ ਦੁਆਲੇ, ਮੇਰੇ ਪਲੰਘ ਦੇ ਆਲੇ ਦੁਆਲੇ ਫਿਰਦੇ ਨੇ। ਉਹਨਾਂ ਦੇ ਨਾਲ ਨੀਲੇ ਬਾਣੇ ਵਾਲੀਆਂ ਵੱਡੀਆਂ ਵੱਡੀਆਂ ਦਮਾਲਿਆਂ ਵਾਲੀਆਂ ਫੌਜਾਂ ਉਹ ਮੈਨੂੰ ਆ ਕੇ ਠੋਕਰਾਂ ਮਾਰਦੀਆਂ ਨੇ, ਸੋਟੇ ਮਾਰਦੀਆਂ ਨੇ। ਸੱਦ ਮੁਲਾ ਨੇ ਭੇਦ ਕਹਿ ਦਿਓ। ਜਦ ਪਹਿਲਾਂ ਤਾਂ ਕਈ ਦਿਨ ਬੋਲਿਆ ਨਾ ਵਜ਼ੀਰ ਖਾਂ ਸ਼ਰਮ ਦਾ ਮਾਰਾ, ਪਰ ਜਦੋਂ ਤੰਗ ਆ ਗਿਆ ਸ਼ਹੀਦੀ ਫੌਜ ਨੇ ਜ਼ਿਆਦਾ ਹੀ ਟੈਟ ਕਰ ਦਿੱਤਾ, ਫਿਰ ਮੁਲਾਣਿਆਂ ਨੂੰ ਸੱਦਿਆ, ਮੁਲਾਣਿਆਂ ਨੂੰ ਦੱਸਿਆ ਵੀ ਮੇਰੇ ਨਾਲ ਤਾਂ ਆਹ ਗੱਲ ਬੀਤ ਰਹੀ ਹੈ, ਜਿਸ ਦਿਨ ਦੇ ਮੈਂ ਗੁਰੂ ਦੇ ਪੁੱਤਰ ਮਾਰੇ ਨੇ ਉਸ ਦਿਨ ਦੇ ਨੀਲੇ ਬਾਣੇ ਵਾਲੇ ਸਿੰਘ ਮੈਨੂੰ ਸੌਣ ਨਹੀਂ ਦਿੰਦੇ। ਤਬੀਤ ਧਾਗੋ ਉਹਨੇ ਬਹੁ ਕਹਿਓ। ਮੁਲਾਣਿਆਂ ਨੇ ਬੜੀਆਂ ਕਲਮਾਂ ਪੜ੍ਹ ਕੇ ਤਬੀਤਾਂ ਧਾਗੇ ਉਹਦੇ ਗਲ ਵਿੱਚ ਵੀ ਧਾਗੇ ਪਾਏ, ਉਹਦੇ ਡੋਲਿਆਂ 'ਤੇ ਵੀ ਰੱਖਾਂ ਬੰਨੀਆਂ, ਉਹਦੇ ਆਲੇ ਮੰਜੇ ਦੁਆਲੇ ਆਲੇ ਦੁਆਲੇ ਵੀ ਬੜੀਆਂ ਉਹਨਾਂ ਨੇ ਕਲਾਮਾਂ ਪੜ੍ਹੀਆਂ ਵੀ ਇਹਦੇ ਨੇੜੇ ਸ਼ਹੀਦਾਂ ਦੀ ਫੌਜ ਨਾ ਆਵੇ। ਤਾਂ ਭੀ ਉਸ ਕੋ ਛੁੱਟੈ ਨਾ ਖਿਆਲ। ਪਰ ਸ਼ਹੀਦ ਸਿੰਘ ਕਿੱਥੇ ਛੱਡਦੇ ਹੈ, ਉਹਨਾਂ ਨੂੰ ਕੌਣ ਰੋਕ ਸਕਦਾ ਹੈ। ਸ਼ਹੀਦਾਂ ਦੀ ਫੌਜ ਫੇਰ ਆ ਕੇ ਉਸੇ ਤਰ੍ਹਾਂ ਹੀ ਸਲੋਤਰ ਫੇਰਦੀ ਹੈ। ਸਗਮੋ ਉਸ ਹੋਏ ਬੁਰੋ ਹਵਾਲ। ਜਿਸ ਦਿਨ ਦਾ ਉਹ ਕਲਮਾ ਪੜ੍ਹਾਉਣ ਲੱਗਾ ਉਸ ਦਿਨ ਦਾ ਹੋਰ ਜ਼ਿਆਦਾ ਪਹਿਰਾ ਲਾ ਦਿੱਤਾ, ਕਰੜਾ ਸ਼ਹੀਦਾਂ ਨੇ
बुरा हाल कर दिता सूबे सरहंद दा। दोहरा जिम जिम तागे उन बंदे पढ़ाए आए कलाम, ज्यो ज्यो कलाम पढ़ांदा सी तागे तवीत करदा सी त्यों त्यों दी कुट कुटाई ज्यादा होन लग पई। तिम तिम उस बहु दुख लगा पाए ना कछु आराम, त्यों त्यों दुखी हुंदा चीका मारदा आराम नहीं मिलदा सूबे सरहंद नू। कहिंदे सुत्ता पिया उठ के आ गए शीद करदा होया कंधा च वजदा सी। जाओ पई और तुरक को उत वल जावै, सूबा दा तंग सी होर भी कोई तुरक जुत्ती पा के साहबजादियां दे शहीदी स्थान वल जांदा सी। नरड पकड़ होए तुरत गिर पावै, ओनू भी शहीदी पैरा लग जांदा सी, ओनू भी नरड लैंदे सन उत्थे ही सुट लैंदे सन उथे ही सरोत्र फेर देंदे सन। कई दुष्ट थे जद करत पेशाब, कई दुष्ट एहो जे सन जेड़े उथे पेशाब करन दी कोशिश करदे सन पर लेने दे देने पै जांदे सन। जे उथे नेड़े कोई पेशाब कर दवे कोई थुक भी दवे कोई जुत्ती पा के शहीदी स्थान दे उत्तों दी लंघन लगे फिर तां शहीद सिंह उहदा बुरा हाल कर देंदे सन। ते मारियत दे बहुत अजाब, बड़ा अजाब दे दे के शहीद उहनूं मारदे सन फिर उहनूं करड़ा करके रगड़ रगड़ के अड्डियां रगड़ रगड़ के मरदा सी जिहड़ा महाराज जी दे साहिबजादियां दे स्थान फतेहगढ़ साहब दी किसे तरह भी कोई बेअदबी कर देंदा सी। तौ तुरकन कै मन पै आई, तां साध संगत जी तुरकां दा मन बहुत डर गया बहुत भय भीत हो गए क्योंकि एक बंदे नाल नहीं दर्जना बंदियां नाल इह घटना वापर गई। थोड़े दिनां दे विच सरहंद विच चीक झाड़ा पै गया, प्रगटना भाखें गोप रखाई, पर दूजा नूं शर्म दे मारे दसदे नहीं सन क्योंकि करतूत माड़ी कीती सी हुण अपनी करतूत दसणा बड़ा औखा लगदा है। आप समद मिल बातें करें, आपस विच कठे हो के गल्लां करदे दूजियां नूं हिंदुआं नूं जां सिखां नूं पता ना लग जावे, आपस विच गल्लां करदे कुसर मुसर। इत वल ना जाइयो यहो आखें औ डरें, इह तां वी कहिंदे उधर ना जाइयो कहिंदे उह पासे उह जिधर साहिबजादियां दी शहीदी वाली जगह है ना कहिंदे उधर ना जाइयो उधर बड़ा औखा काम हुंदा है। मैं गया सी कहिंदा मैं बड़ा तंग है, दूजा कहिंदा मैनू भी लग्गिया सी उत्थे मैं लंघिया सी मैनू भी मार पई सी। इदां एक दूजे नूं दसदे औले औले डरदे बड़े आ, उधर जुत्ती पा के लंघना तां की नंगे पैरी भी लंघण तों डरन लग पए हन उधर जांदे ही नहीं हुण। दरूद फातिया औ उपाओ बथेरे, बड़े फातिये पढ़दे ने दरूद फातिये करदे होर धागे तवीत कलमा पढ़ के गल विच पांदे ने। जिम जिम करें तिम दुखें कनेरे, जिवें जिवें उह इलाज करदे ने त्यों त्यों दुखी हुंदे ने। जिन्ना ज्यादा उह कलामा पढ़ के साहिब शहीदां दी फौज नूं रोकणा चाहुंदे ने शहीद सिंह उन्ना ज्यादा रगड़ा दिंदे ने। तौ थक थक के बात उचारी, तां फिर हार के थक के कहिंदे ने आपस विच निबाब ना मिला सौने रात सारी, सारी सारी रात नवाब बेचारा जागदा रहिंदा है जग वजीर खान ते सारी सारी रात उहदी अख नहीं लगन दिंदे शहीद, जदों माड़ी जी अख लगन लगदी आ के हुज मार के उठा दिंदे ने ते सारी रात उहनूं तंग करदे ने। बड़ा तंग आ गया वजीर खान, सत हिंदू उन बात उचारी, पहला तां मुलाणियां नूं पुछ के इलाज करांदा सी फिर उहने सोचिया भी जे मुलाणियां तों इलाज नहीं होया ते पंडतां तों करा लईए। उहने पंडित बड़े जिहड़े मंत्र जंत्र करदे उहनां नूं बुलाया, जा को जतन को कहो बेचारी, सूबे सरहंद ने पंडतां नूं कहा कि कोई हीला दसो कोई सानू जतन दसो जिहदे नाल मेरी नींद जिहड़ी आ ठीक हो जावे, रात नूं मैनू नीले बाणे वाले आ के मारदे ने उहनां तों मैनू बचा लो। उहां आयो थो कपूरो बिराड, उहनां पंडतां ने मंत्र जंत्र कीते पर मंत्रां नाल भी शहीदी फौज काबू नहीं आउंदी किसे तरां भी। शहीद सिंघां दा तां इक्को इलाज हुंदा है कि उहनां दे चरणां 'च अरदास कीती जावे, उहनां दे अगे गोडे टेक दिओ हथ जोड़ दिओ महाराज दसवें पातशाह दा वास्ता पा दिओ फिर तां छड जांदे है, ओदां नहीं छड्डदे शहीद सिंह किसे नूं भी भावें जिड्डा मर्जी कोई मंत्र जंत्र कलमा पढ़दा फिरे। सो सारा जोर लग गया फिर साध संगत जी कपूरा आया मामला देण वास्ते, कपूर सिंह जिहड़ा कपूरा बराड कोट कपूरे दा सरदार होया, इह जिहड़ा कोट कपूरा दा इलाका है उत्थों दा उह राजा सी ते सरहंद ते 52 परगणे च कपूरा कपूरे दा परगणा भी आउंदा सी यानी कपूरे दा जिन्ना टैक्स सीगा उह सरहंद ही उतारिया जांदा सी। कपूरा
श्री आनंदपुर साहब जी दे जंग तो लगभग 1.5-2 महीने बाद सरहंद मामला देन आया सीगा। हांजी उन कह दियो ऐस विचार, उन्हे आके पुछया खान बहादुर वजीर खान सूबे नूं के सूबा जी तुहाडा चेहरा बड़ा उतरिया होया, तुसीं बड़े राजी हुंदे सी, तगड़े हुंदे सी, ते हुण तुसीं अद्धे भी नहीं रह गए, कि बीमारी लग गई तुहानूं की तकलीफ है। वजीर खान कहण लगा कपूरिया की दसां, मेरे जिन्ना तां दुखी कोई नहीं, मैं तां बहुत परेशान हाँ, मैनू तां ना दिने चैन है ना रात में। कपूरा कहण लगा गल भी दसो की है। वह कहिंदा कोई नीले बाणे वाले आउंदे, वड्डे वड्डे दुमाले वाले आ के सोटे मारदे, जदों सौण लगा उठा देंदे, नींद नहीं आउण देंदे, रोटी खाना दे अंदर रोटी नहीं लंघण देंदे, गल विच अड़ा देंदे है, ना मेरे अंदर रोटी लंघदी है, ना मैनू नींद आउंदी है, ते मैं कुल दुनिया दे इलाज करा बैठा, कुल मैं सियाणे सद सद के जिहड़े विद्या जाणदे आ भूतां प्रेतां दी विद्या, उह सतसंग जिहड़े भूतां प्रेतां दी विद्या ना, उह थले दी खेड है, जिहड़ी शहीदां दी खेड है उह तिन्नां गुणां तों परे दी खेड है। वह बेचारे भूतां प्रेतां नूं तां वस कर लैंदे होणगे, पर शहीदां नूं कौण वस करे, वह तां अकाल पुरख दीआं गम्मी शक्तियां हन। सो इस करके शहीदी फौज दे सामणे कहिंदा किसी सियाणे दा वस नहीं चलिया। ਤਾਂ ਕਪੂਰੇ ਨੂੰ ਜਦੋਂ ਆਪਣਾ ਰੋ ਰੋ ਕੇ ਹਾਲ ਸੂਬੇ ਨੇ ਦੱਸਿਆ, ਦੋਹਰਾ ਤਿੰਨ ਤੁਰਕਣ ਕੋ ਯਾਉ ਕਹਿਓ ਯਾ ਕੋ ਸੁਣੋ ਉਪਾਏ। ਕਪੂਰਾ ਭਾਵੇਂ ਤੁਰਕਾਂ ਦਾ ਪੱਖੀ ਵੀ ਸੀ, ਪਰ ਅੰਦਰੋਂ ਗੁਰੂ ਘਰ ਦਾ ਸ਼ਰਧਾਲੂ ਸੀ, ਉੱਪਰੋਂ ਤੁਰਕਾਂ ਸਰਕਾਰ ਨਾਲ ਬਣਾ ਕੇ ਰੱਖਣੀ ਪੈਂਦੀ ਸੀ, ਉਹਨੂੰ ਵਿੱਚੋਂ ਦਸਵੇਂ ਪਾਤਸ਼ਾਹ ਜੀ ਦੀ ਸ਼ਕਤੀ ਨੂੰ ਜਾਣਦਾ ਵੀ ਸੀਗਾ, ਦੋਵੇਂ ਪਾਸੇ ਕਪੂਰੇ ਦੀ ਬਿਰਤੀ ਹੁੰਦੀ ਸੀ। ਸੋ ਕਪੂਰੇ ਨੇ ਫਿਰ ਸਾਧ ਸੰਗਤ ਜੀ ਸੂਬੇ ਨੂੰ ਦੱਸਿਆ, ਸਾਰੇ ਤੁਰਕਾਂ ਨੂੰ ਦੱਸਿਆ, ਤੁਹਾਨੂੰ ਮੈਂ ਇਹਦਾ ਇੱਕ ਹੀਲਾ ਦੱਸ ਦਿੰਦਾ ਜੇ ਤੁਸੀਂ ਬਚਣਾ ਚਾਹੁੰਦੇ ਹੋ ਤਾਂ। ਹਾਂਜੀ ਜਿਹ ਜਾਗਾ ਗੁਰ ਸੁੱਤ ਬਦੇ ਤਹ ਜਾਗਾ ਦੇਹੋ ਬਣਾਏ। ਕਪੂਰੇ ਨੇ ਆਖਿਆ ਖਾਨ ਸਾਹਿਬ ਜੀ ਜਿਹੜੀ ਥਾਂ ਤੇ ਸਾਹਿਬਜ਼ਾਦੇ ਸ਼ਹੀਦ ਕੀਤੇ ਨੇ ਉਹ ਜਗ੍ਹਾ ਪੱਕੀ ਬਣਵਾ ਦਿਓ, ਉਸ ਜਗ੍ਹਾ ਤੇ ਸਾਹਿਬਜ਼ਾਦਿਆਂ ਦੀ ਯਾਦਗਾਰ ਵਿੱਚ ਕੋਈ ਥੜਾ ਬਣਾ ਦਿਓ, ਆਲੇ ਦੁਆਲੇ ਫਰਸ਼ ਪਵਾ ਦਿਓ, ਤੇ ਉੱਥੇ ਜੁੱਤੀ ਪਾ ਕੇ ਜਾਣ ਉੱਤੇ ਪਾਬੰਦੀ ਲਾ ਦਿਓ, ਉਹਨਾਂ ਦੀ ਯਾਦਗਾਰ ਵਿੱਚ ਉੱਥੇ ਦੀਵਾ ਬਾਲ ਕੇ ਜੋਤ ਬਾਲ ਕੇ ਉੱਥੇ ਸਾਰੇ ਮੱਥਾ ਟੇਕਿਆ ਕਰੋ, ਤਾਂ ਤੁਹਾਡੀ ਜਾਨ ਬਚੇਗੀ। ਜਾਓ ਪਈ ਨਿਸਾ ਪਰਤ ਨਿਤ ਦੀਪ ਬਲਵਾਇਓ। ਰੋਜ਼ ਸ਼ਾਮ ਨੂੰ ਦੀਵਾ ਬਾਲਿਆ ਕਰੋ ਜਿੱਥੇ ਸਾਹਿਬਜ਼ਾਦੇ ਸ਼ਹੀਦ ਹੋਏ ਨੇ, ਔਰ ਦੀਵਾ ਵੀ ਦੇਸੀ ਘਿਓ ਦਾ ਬਾਲਿਆ ਕਰੋ। ਸਾਧ ਸੰਗਤ ਜੀ ਵੱਖੋ ਵੱਖ ਹੁੰਦੇ, ਸ਼ਹੀਦਾਂ ਸਿੰਘਾਂ ਦੀ ਜਿਹੜੀ ਜੋਤ ਦੇਸੀ ਘਿਓ ਦੀ ਹੁੰਦੀ ਹੈ, ਬਾਕੀਆਂ ਦੇ ਕੋਈ ਸਰ੍ਹੋਂ ਦੇ ਚਿਰਾਗ ਬਾਲਦਾ, ਕੋਈ ਕੁਛ ਬਾਲਦਾ। ਸ਼ਹੀਦਾਂ ਸਿੰਘਾਂ ਦੇ ਅਸਥਾਨਾਂ ਦੀ ਜੋ ਮਰਜ਼ਾਦਾ, ਅਜੇ ਵੀ ਫਤਿਹਗੜ੍ਹ ਸਾਹਿਬ ਜਾ ਕੇ ਦੇਖੋ, ਅਖੰਡ ਜੋਤ ਸ਼ਹੀਦਾਂ ਸਿੰਘਾਂ ਦੀ ਬਲ ਰਹੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਜੀ ਦੀ। ਸੋ ਭਾਵੇਂ ਕਈ ਆ ਤਰਕ ਬਿਤਰਕ ਕਰਨ ਵਾਲੇ ਕਹਿੰਦੇ ਫਿਰਦੇ ਜੀ ਜੋਤਾਂ ਬੰਦ ਕਰਾਓ, ਪਰ ਉੱਥੇ ਨਹੀਂ ਜਾ ਕੇ ਬੋਲ ਸਕਦੇ, ਉੱਥੇ ਉਹਨਾਂ ਦੀਆਂ ਆਪਣੀ ਬੰਦ ਹੋ ਜਾਂਦੀਆਂ ਜਿਹੜੇ ਉੱਥੇ ਬੰਦ ਕਰਾਉਣੀਆਂ ਚਾਹੁੰਦੇ, ਕਿਉਂਕਿ ਸ਼ਹੀਦਾਂ ਸਿੰਘਾਂ ਦਾ ਪ੍ਰਤੱਖ ਪਹਿਰਾ ਹੈ। ਸੋ ਸੂਬੇ ਨੂੰ ਕਪੂਰ ਸਿੰਘ ਕਹਿੰਦਾ, ਕਹਿੰਦਾ ਵੀ ਗੁਰੂ ਕੇ ਸਾਹਿਬਜ਼ਾਦੇ ਜਿੱਥੇ ਸ਼ਹੀਦ ਕੀਤੇ ਉੱਥੇ ਇੱਕ ਥੜਾ ਬਣਵਾ ਦੇ, ਉਹ ਥੜੇ ਦੇ ਉੱਤੇ ਕੋਈ ਜੁੱਤੀ ਲੈ ਕੇ ਨਾ ਚੜ੍ਹੇ, ਉੱਥੋਂ ਕੋਈ ਲੰਘੇ ਨਾ, ਕੋਈ ਬੇਅਦਬੀ ਨਾ ਕਰੇ, ਨੇੜੇ ਤੇੜੇ ਕੋਈ ਪਿਸ਼ਾਬ ਮਲ ਮੂਤਰ ਕਰਕੇ ਨਾ ਲੰਘੇ, ਔਰ ਉੱਥੇ ਸ਼ਾਮ ਨੂੰ ਰੋਜ਼ ਦੀਵਾ ਬਾਲਣਾ ਜ਼ਰੂਰੀ ਦੇਸੀ ਘਿਓ ਦਾ। ਹਾਂਜੀ ਗੁਰ ਜਾਗਾ ਕਹਿ ਕੜਾਹੋ ਕਰਾਇਓ। ਉੱਥੇ ਗੁਰੂ ਦੀ ਦੇਹ ਕੜਾਹ ਪ੍ਰਸ਼ਾਦ ਸੰਗਤਾਂ ਚੜ੍ਹਾਉਣ, ਤੁਸੀਂ ਉਹਨੂੰ ਰੋਕਣਾ ਨਹੀਂ ਬਲਕਿ ਆਪ ਵੀ ਚੜ੍ਹਾਉਣੀ ਹੈ, ਆਪਣੇ ਵੱਲੋਂ ਵੀ ਉਸ ਅਸਥਾਨ ਦੀ ਪੂਜਾ ਕਰਨੀ ਹੈ। ਮੰਦੋ ਗੰਦੋ ਕੋ ਉਹਾਂ ਨਾ ਜਾਇਓ। ਬਿਨਾਂ ਨਹਾਤੇ ਧੋਤੇ ਬਿਨਾਂ ਇਸ਼ਨਾਨ ਕੀਤੇ ਮੰਦਾ ਗੰਦਾ ਸਰੀਰ ਮੈਲਾ ਕੱਪੜਾ ਪਾ ਕੇ ਜਾਂ ਮੈਲੀ ਕਿਰਿਆ ਲੈ ਕੇ ਉੱਥੇ ਨਹੀਂ ਜਾਣਾ। ਜਿਹਨੇ ਵੀ ਜਾਣਾ ਹੈ ਸ਼ਹੀਦੀ ਸਥਾਨ ਤੇ ਕੇਸੀ ਇਸ਼ਨਾਨ ਕਰਕੇ ਸਾਫ ਸੁਥਰੇ ਬਸਤਰ ਪਾ ਕੇ ਅਦਬ ਨਾਲ ਜਾਣਾ ਹੈ। ਝਾੜੂ ਦੇ ਸੁੱਧ ਠੌਰ ਰਖਾਇਓ। ਔਰ ਝਾੜੂ ਦੋ ਟਾਈਮ ਗੁਰਦੁਆਰੇ ਫਤਿਹਗੜ੍ਹ ਸਾਹਿਬ ਵਾਲੀ ਜਿਹੜੀ ਧਰਤੀ ਹੈ, ਕਪੂਰ ਸਿੰਘ ਕਹਿੰਦਾ ਉੱਥੇ ਸ਼ਹੀਦਾਂ ਦੀ ਜਗ੍ਹਾ ਤੇ ਝਾੜੂ ਵੀ ਮਾਰ ਕੇ ਸਫਾਈ ਰੱਖਣੀ ਹੈ। ਹਾਂਜੀ ਸੁਖਨੋ ਸੁਖੈ ਤਿਸੈ ਬਰ ਆਵੈ। ਔਰ ਸੁਖਣਾ ਜਿਹੜੀ ਉੱਥੇ ਸੁੱਖੇਗਾ ਉਹਦੀ ਸੁਖਣਾ ਪੂਰੀ ਹੋਵੇਗੀ, ਉੱਥੇ ਕੀਤੀ ਅਰਦਾਸ ਪੂਰੀ ਹੋਵੇਗੀ। ਕਰੇ ਤਾਂ ਗਾਫਲੀ ਸੋ ਪਛਤਾਵੈ। ਕੋਈ ਗਾਫਲੀ ਕਰੇਗਾ ਬੇਅਦਬੀ ਕਰੇਗਾ ਉਹ ਪਛਤਾਵੇਗਾ, ਜਿਹੜਾ ਸੁਖਣਾ ਸੁਖੇਗਾ ਅਦਬ ਰੱਖੇਗਾ ਦੇਗ ਚੜਾਵੇਗਾ ਉਹ ਸੁਖ ਪਾਵੇਗਾ। ਇੱਕ ਸਿੱਖ ਤਹਿ ਦੇਹੋ ਬਹਾਏ। ਇੱਕ ਸਿੰਘ ਉੱਥੇ ਗੁਰੂ ਕਾ ਸਿੱਖ ਕੋਈ ਹੋਵੇ ਉੱਥੇ ਪੱਕਾ ਬਿਠਾ ਦਿਓ। ਸੂਬੇ ਨੂੰ ਕਪੂਰਾ ਕਹਿ ਰਿਹਾ ਜਿਹੜਾ ਗੁਰੂ ਘਰ ਨੂੰ ਮੰਨਣ ਵਾਲਾ ਸਿੱਖ ਹੋਵੇ, ਜਿਹੜਾ ਉਹ ਮਰਿਆਦਾ ਨੂੰ ਜਾਣਦਾ ਹੋਵੇ, ਉਹਨੂੰ ਉੱਥੇ ਪਹਿਰਾ ਦਿਓ ਤਾਂ ਕਿ ਉਹ ਝਾੜੂ ਦੀਪ ਦੀ ਸੇਵਾ ਕਰਦਾ ਰਹੇ।
सोले वग सब बिद बनवाए। जेड़ा गुरु का सिखा नूं पता होएगा भी गुरु घर दी मर्यादा की है, वो आपे ही तुहानूं दस के करवा लवेगा सारा कुछ। वजीरै मनजूर सब कर लई, सो सूबे वजीर खां ने जिन्हें साहबजादियां नूं नीहां च चिणिया सी उन्हें ही साहबजादियां दी यादगार विच छोटा जिहा थड़ा निक्कियां इट्टां दा तैयार करवाया। सतसंग जी कदी तुसीं फतेहगढ़ साहब जाओ, फतेहगढ़ साहब थले भौरा साहब है, भौरे दे विच इक सुनहरी पालकी है, वह पालकी दे विच गुरु ग्रंथ साहब का प्रकाश है। ये वह जगह है जिथे धन धन बाबा जोरावर सिंह साहब जी, धन धन बाबा फतेह सिंह जी ने नीह विच चिण के शहीद किया। उस पालकी के सामने एक थड़ा बनया होया, लगभग 2 फुट उच्चा होगा, 2.5 फुट थड़ा एडा सारा है और 2 फुट की चौड़ाई है, 2 फुट ही लंबाई है, चौरस थड़ा है। वह पालकी के थड़े नालों वक्खरा नज़र आता है, वो उत्ते कुछ शस्त्र जां कुछ गमले रखे होंगे। वो थड़ा असल वो थड़ा है जिहड़ा सूबे ने यादगार वजो उत्थे बनवाया सी, जदों बाद विच भी पंथ कई बार गुरद्वारा बनया ढाया पर वह थड़े नूं नहीं छेड़िया। वह थड़ा अजे तक उस तरह कायम है। भौरा साहब के अंदर तुसीं जाओगे चारे पासे उहदे दर्शन होंदे हन, पालकी के सामने है थले। सो साध संगत जी वह थड़ा सूबे ने बनवा के साहबजादियां दी याद कायम कीती है। अपने दुख ते देर ना कई, अपने दुख तो कहिंदे गौ बनावे जौ, सियाणे दी कहावत है, जदों बंदे नूं आप नूं दुख होवे उदों सारे काम कर लैंदा, उहनूं देर नहीं लगी सेवा कराउण लग्गिया उहने फटाफट गुरद्वारा साहिब जी दी पहली जिहड़ी यादगार है फतेहगढ़ साहिब दी उह थड़ा तैयार करवा दित्ता। दिनो खर्च चबूतरा लाए, चबूतरा बना दिता, चार कोना नु चबूतरा कहिंदे, खर्चा दे के ऐसो दयो उन बूढ़न बताए, जिवें उन्हां सियाणियां ने ओ कपूरे ने दस्या सीगा उसे तरह ही वजीर खां ने थड़ा बनवा दिता सी। हुण जदों खालसा पंथ लगभग 60 साल बाद सरहंद विच वड़िया है, साहबजादियां दी शहीदी नूं 60-65 साल हो गए ने, उस वेले दे बजुर्गां ने बाबा जस्सा सिंह आलूवालीए नूं फिर वो सारी कहानी सुनाई है कि इस तरह यह एक बारी थड़ा जिहड़ा सी सूबे ने बनवाया सी, बाद च बाबे बंदे बहादुर ने भी इहदी सेवा कराई सी, ते बाद च फिर मुगलां दा राज आ गया, उन्होंने फिर इत्थे सिखां दा टिकाणा ना रहण दित्ता, पर यह जगह जिहड़ी है उदां ही कायम है। ਯਾਉ ਸੁਣ ਖਾਲਸਾ ਕਰੀ ਸਲਾਹੇ, ਇਹ ਸੁਣ ਕੇ ਫਿਰ ਖਾਲਸੇ ਪੰਥ ਨੇ ਸਲਾਹ ਕੀਤੀ, ਇਹਾਂ ਦਰਬਾਰ ਦਇਓ ਖੂਬ ਬਣਾਏ, ਇੱਥੇ ਸੋਹਣਾ ਜਿਹਾ ਇੱਕ ਗੁਰਦੁਆਰਾ ਬਣਨਾ ਚਾਹੀਦਾ। ਹੁਣ ਸਿੰਘਾਂ ਦਾ ਰਾਜ ਹੈ, ਕਿਲ੍ਹਾ ਢਾ ਦਿੱਤਾ, ਹੁਣ ਤੁਰਕ ਇੱਥੇ ਆਉਣਗੇ ਹੀ ਨਹੀਂ। ਅੱਗੇ ਤਾਂ ਸਿੰਘ ਚਲੇ ਜਾਂਦੇ ਸੀ, ਤੁਰਕ ਕਬਜ਼ਾ ਕਰ ਲੈਂਦੇ ਸੀ, ਕਿਲ੍ਹਾ ਵੇਖ ਕੇ ਵੜ ਜਾਂਦੇ ਸੀ, ਬੰਦੇ ਬਹਾਦਰ ਨੇ ਕਿਲ੍ਹਾ ਨਹੀਂ ਸੀ ਢਾਇਆ। ਹੁਣ ਸਿੰਘਾਂ ਨੇ ਕਿਲ੍ਹਾ ਵੀ ਢਾ ਦਿੱਤਾ, ਵੀ ਨਾਮ ਇੰਨਾ ਰਹੇਗਾ, ਨਿਸ਼ਾਨੀ ਨਹੀਂ ਰਹੇਗੀ ਕਿੱਥੇ ਆ ਕੇ ਬੈਠਣਗੇ ਤੁਰਕ। ਸਫਾ ਕਰ ਦਿੱਤੇ ਸਾਰੇ ਕਿਲ੍ਹੇ ਢਾ ਕੇ ਸਰਹੰਦ ਦੇ, ਤੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਬਣਾਉਣ ਦੀ ਤਜਵੀਜ਼ ਰੱਖੀ ਹੈ। ਝੰਡੇ ਗੱਡੋ ਔਨਗਾਰੋ ਤਰਾਓ, ਕਹਿੰਦੇ ਇੱਥੇ ਝੰਡਾ ਸਾਹਿਬ ਨਿਸ਼ਾਨ ਸਾਹਿਬ ਗੱਡ ਦਿਓ ਤੇ ਨਗਾਰਾ ਰੱਖ ਦਿਓ, ਜਿੱਥੇ ਨਿਸ਼ਾਨ ਤੇ ਨਗਾਰਾ ਉੱਥੇ ਬਣਦਾ ਗੁਰਦੁਆਰਾ। ਇਹ ਸਾਧ ਸੰਗਤ ਦੀ ਪੁਰਾਤਨ ਮਰਿਆਦਾ ਹੈ, ਨਿਸ਼ਾਨ ਸਾਹਿਬ ਦੀ ਤੇ ਨਗਾਰੇ ਦੀ। ਨਗਾਰਾ ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਨਿਸ਼ਾਨ ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਨਿਸ਼ਾਨ ਸਾਹਿਬ ਲਗਾਇਆ ਗਿਆ ਤੇ ਨਗਾਰਾ ਵੀ ਉੱਥੇ ਰੱਖਿਆ ਗਿਆ। ਬਹਾਏ ਸਿੰਘ ਇਹਾਂ ਪੂਜ ਲਗਾਓ, ਇੱਥੇ ਕੋਈ ਸਿੰਘ ਸੇਵਾ ਦੇ ਉੱਤੇ ਪਹਿਰੇ ਦੇ ਉੱਤੇ ਬਿਠਾ ਦਿਓ, ਜਿਹੜਾ ਗੁਰਦੁਆਰੇ ਦੀ ਸੇਵਾ ਕਰੇ, ਤੇ ਇਹਨੂੰ ਜਗੀਰ ਵੀ ਲਾ ਦਿਓ, ਪੂਜਾ ਗੁਰਦੁਆਰਾ ਬਣਾ ਕੇ ਉਹਨੂੰ ਖਰਚਾ ਵੀ ਚਾਹੀਦਾ। ਆਏ ਗਏ ਲੰਗਰ ਵਾਸ ਸਿੰਘਾਂ ਦੇ ਲੰਗਰ ਦਾ, ਸਾਧੂ ਸੰਗਤ ਦਾ ਪ੍ਰਬੰਧ ਹੋਵੇ, ਜੋੜ ਮੇਲਾ ਵੀ ਸਾਲ ਪਿੱਛੋਂ ਲੱਗਿਆ ਕਰੇ ਸ਼ਹੀਦਾਂ ਦਾ, ਤੇ ਇੱਥੇ ਗੁਰੂ ਕੇ ਲੰਗਰ ਵਰਤਿਆ ਕਰਨ। ਹਾਂਜੀ, ਪ੍ਰਾਤ ਹੋਤ ਪੰਥ ਆਇਓ ਸਾਰੋ, ਸੋ ਇਹ ਸਲਾਹ ਕਰਕੇ ਅਗਲੇ ਦਿਨ ਸਾਰਾ ਹੀ ਪੰਥ ਖਾਲਸਾ, ਜਿੰਨਾ ਵੀ ਬੁੱਢਾ ਦਲ, ਤਰਨਾ ਦਲ, ਜਿੰਨੀਆਂ ਜਥੇਬੰਦੀਆਂ ਮਿਸਲਾਂ ਸਨ, ਸਾਰੀਆਂ ਹੀ ਫਤਿਹਗੜ੍ਹ ਸਾਹਿਬ ਦੇ ਪ੍ਰਾਂਗਣ ਵਿੱਚ ਇਕੱਠੀਆਂ ਹੋ ਗਈਆਂ। ਕਿਉਂ ਉਮੇ ਜਿਮ ਰਾਤ ਉਚਾਰੋ, ਜਿਵੇਂ ਰਾਤੀ ਸਿੰਘਾਂ ਨੇ ਗੁਰਮਤਾ ਸੋਧਿਆ ਸੀਗਾ ਉਹਦੇ ਮੁਤਾਬਕ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਨੀਂਹ ਪੱਥਰ ਰੱਖ ਦਿੱਤੀ ਗਈ। ਦੋਹਰਾ ਪ੍ਰਾਤ ਹੋਤ ਪੰਥ ਆਏ ਸਭ ਲਾਇਓ ਉਹਾਂ ਦੀਵਾਨ, ਸਾਰਾ ਪੰਥ ਆ ਗਿਆ, ਬਾਬਾ ਜੱਸਾ ਸਿੰਘ ਆਲੂਵਾਲੀਆ, ਜੱਸਾ ਸਿੰਘ ਰਾਮਗੜੀਆ, ਚੜ੍ਹਤ ਸਿੰਘ ਸ਼ੁਕਰ ਚੱਕੀਆ, ਜੈ ਸਿੰਘ ਕਨਈਆ, ਹਰੀ ਸਿੰਘ ਭੰਗੀ, ਕਰਮ ਸਿੰਘ ਨਕਈ,
बाकी तारा सिंह डल्लेवाली या सारिया मिसलां सिंह सारे आ के फतेहगढ़ साहब दे वेड़े च बैठ के दीवान सज गया। बनवाए थड़ो चौकी धरी उपर चंदोवो तान, सिंह ने थड़ा बनाया शहीदी स्थान दे उत्ते, उहदे उत्ते सुंदर चौकी रखी ते चौकी दे उत्ते चंदोवा तान दिता। चाओ पई चौंकी तो तुरत तख्त बनाया, चौंकी दा सोहना तख्त बनाया वधिया सुंदर, साथ रुमालन खूब टकाया, उहदे उत्ते सोहने रुमाल वधिया बस्तर पा के ओनू टक दिता। पांच शस्त्र उपर धरे आन, पांच शस्त्र ओहदे उत्ते रख दिते। उहना दिनां विच साध संगत जी श्री गुरु ग्रंथ साहिब जी दे प्रकाश सरूप बहुत घट हुंदे सन, इक तां इह कारण सी कि गुरु ग्रंथ साहब के सरूप बहुत घट मिलते, हाथ नाल लिखने पैंदे सन। दूसरा यह सी भी किते सिंह ना रहन ते गुरु ग्रंथ साहब जी के सरूप की संभाल नहीं हो सकती, इस करके गुरुद्वारियां दे विच शहीदी स्थानां ते बहुत गुरुद्वारियां जी शस्त्र ही रखे होंदे सन, क्योंकि शस्त्र भी गुरु का रूप मन्ने जांदे, यह हमारे पीर। सो सिंघां ने फतेहगढ़ साहब गुरुद्वारा बना के महाराज के शहीदों का तख्तपोश बना के ओहदे उत्ते शस्त्र पांच रखे हन। गुर स्वरूप लय शस्त्र मान, गुरु दा रूप शस्त्रां नूं मन्नदे सन, शस्त्रां दी पूजा हुंदी सी। अजे भी अंगीठियां दे उत्ते तां शस्त्र ही हन, हजूर साहब चले जाओ होर भी स्थानां दे उत्ते तख्तां दे उत्ते शस्त्र ही हुंदे हन। हाँ जी, गुर हजूर जिम शस्त्र पुजवाए, जिवें श्री गुरु गोबिंद सिंह जी कलगीधर अपनी हजूरी च शस्त्रां दी पूजा कराया करदे सन। महाराज ने एक कुछ बाद दी मर्यादा नहीं है, ਇਹ ਆਪਣੇ ਹਜ਼ੂਰ ਦੀ ਮਰਿਆਦਾ ਹੈ ਦਸਵੇਂ ਪਾਤਸ਼ਾਹ ਦੀ। ਇੱਕ ਵਾਰੀ ਜਦੋਂ ਮਹਾਰਾਜ ਕੋਟ ਕਪੂਰੇ ਪਹੁੰਚੇ ਕਲਗੀਧਰ ਪਾਤਸ਼ਾਹ, ਅਤੇ ਕਪੂਰਾ ਗੁਰੂ ਸਾਹਿਬ ਦੇ ਦੀਵਾਨ 'ਚ ਮੱਥਾ ਟੇਕਣ ਲਈ ਆਇਆ, ਦੀਵਾਨ ਸਜਿਆ ਹੋਇਆ ਸੀ। ਗੁਰਪ੍ਰਤਾਪ ਸੂਰਜ ਗਥਾ ਭਾਈ ਸੰਤੋਖ ਸਿੰਘ ਨੇ ਲਿਖੀ ਹੈ, ਕਹਿੰਦੇ ਸਜੇ ਦੀਵਾਨ 'ਚ ਦੋ ਤਖ਼ਤ ਪੋਸ਼ ਲੱਗੇ ਹੋਏ ਸਨ, ਦੋਵਾਂ 'ਤੇ ਚੰਦੋਏ ਲੱਗੇ ਹੋਏ ਸਨ, ਇੱਕ ਦੇ ਉੱਤੇ ਗੁਰੂ ਕਲਗੀਧਰ ਜੀ ਬੈਠੇ ਸਨ ਅਤੇ ਦੂਸਰਾ ਤਖ਼ਤਪੋਸ਼ ਥੋੜ੍ਹਾ ਉੱਚਾ ਸੀ, ਉਹਦੇ 'ਤੇ ਮਹਾਰਾਜ ਦੇ ਸ਼ਸਤਰ ਪ੍ਰਕਾਸ਼ ਸਨ। ਸ਼ਸਤਰਾਂ ਉੱਤੇ ਵੀ ਚੌਰ ਹੋ ਰਿਹਾ ਸੀ, ਗੁਰੂ ਸਾਹਿਬ 'ਤੇ ਵੀ ਚੌਰ ਹੋ ਰਿਹਾ ਸੀ, ਜਿਹੜੇ ਵੀ ਸਿੰਘ ਆ ਰਹੇ ਸਨ ਸ਼ਸਤਰਾਂ ਨੂੰ ਵੀ ਮੱਥਾ ਟੇਕਦੇ ਸਨ ਅਤੇ ਕਲਗੀਧਰ ਜੀ ਨੂੰ ਵੀ ਮੱਥਾ ਟੇਕਦੇ ਸਨ। ਇਹ ਦੇਖ ਕੇ ਕਪੂਰੇ ਨੂੰ ਸ਼ੰਕਾ ਹੋ ਗਿਆ। ਕਪੂਰੇ ਨੇ ਆਖਿਆ, ਗੁਰੂ ਜੀ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਮੈਨੂੰ ਕਿਰਪਾ ਕਰਕੇ ਦੱਸੋ। ਮਹਾਰਾਜ ਕਹਿੰਦੇ, ਪੁੱਛੋ ਕਪੂਰ ਸਿੰਘ, ਕੀ ਪੁੱਛਣਾ ਹੈ? ਕਹਿੰਦਾ, ਮਹਾਰਾਜ ਪੁੱਛਣਾ ਇਹ ਹੈ ਕਿ ਤੁਸੀਂ ਸਾਡੇ ਗੁਰੂ ਹੋ, ਸਾਡੇ ਪੀਰ ਹੋ, ਅਸੀਂ ਤੁਹਾਨੂੰ ਮੱਥਾ ਟੇਕਦੇ ਹਾਂ, ਤੁਹਾਡੇ ਸਿਰ 'ਤੇ ਚੰਦੋਆ ਵੀ ਲੱਗਣਾ ਚਾਹੀਦਾ, ਤੁਹਾਡੇ ਸਿਰ 'ਤੇ ਚੌਰ ਵੀ ਹੋਣਾ ਚਾਹੀਦਾ, ਪਰ ਇਹ ਲੋਹੇ ਦੇ ਸ਼ਸਤਰ ਨਿਰਜਿੰਦ ਸ਼ਸਤਰ ਹਨ, ਤਲਵਾਰਾਂ ਹਨ, ਬਰਛੇ ਹਨ, ਬੰਦੂਕਾਂ ਹਨ, ਇਹਨਾਂ ਨੂੰ ਮੱਥਾ ਟੇਕਣਾ, ਇਹਨਾਂ ਦੇ ਉੱਤੇ ਚੌਰ ਕਰਨਾ, ਇਹਨਾਂ ਉੱਤੇ ਚੰਦੋਆ ਲਾਉਣਾ, ਇਹਦਾ ਕਿਆ ਮਤਲਬ ਹੈ? ਸਤਿਗੁਰੂ ਕਹਿਣ ਲੱਗੇ, ਕਪੂਰਿਆ ਤੂੰ ਸਾਨੂੰ ਕਿਉਂ ਮੱਥਾ ਟੇਕਦਾ ਹੈ? ਕਹਿੰਦਾ, ਜੀ ਤੁਸੀਂ ਮੇਰੇ ਗੁਰੂ ਪੀਰ ਹੋ। ਮਹਾਰਾਜ ਕਹਿੰਦੇ, ਫਿਰ ਆਹ ਸ਼ਸਤਰ ਸਾਡੇ ਗੁਰੂ ਪੀਰ ਹਨ, ਅਸੀਂ ਇਹਨਾਂ ਦਾ ਸਤਿਕਾਰ ਕਰਦੇ। ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰਤੀਰ ਸੈਫ ਸਰੋਹੀ ਸਹਿਤੀ ਯਹ ਹਮਾਰੇ ਪੀਰ ਤੀਰ ਤੁਸੀਂ ਸਹਿਤੀ ਤੁਸੀਂ ਤਬਰ ਤਲਵਾਰ ਨਾਮ ਤਿਹਾਰੋ ਜੋਜ ਪੈ ਭਏ ਸਿੰਧ ਭਉ ਪਾਰ ਕਾਲ ਤੁਸੀਂ ਕਾਲੀ ਤੁਸੀਂ ਤੇਗ ਅਰਤੀਰ ਤੁਸੀਂ ਨਿਸ਼ਾਨੀ ਜੀਤ ਕੀ ਆਜ ਤੁਸੀਂ ਜਗਬੀ। ਇਹ ਅਕਾਲ ਪੁਰਖ ਦੀ ਸ਼ਕਤੀ ਪ੍ਰਤੱਖ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਨ। ਇਹਦੇ ਤੋਂ ਬਿਨਾਂ ਕੋਈ ਪਾਵਰ ਦੁਨੀਆਂ 'ਤੇ ਹੈ ਹੀ ਨਹੀਂ। ਸਭ ਤੋਂ ਵੱਡੀ ਕਰਾਮਾਤ, ਸਭ ਤੋਂ ਵੱਡੀ ਸ਼ਕਤੀ ਇਹ ਸ਼ਸਤਰ ਹੀ ਹਨ। ਇਸ ਕਰਕੇ ਸਤਿਗੁਰੂ ਜੀ ਆਪਣੇ ਦਰਬਾਰ ਵਿੱਚ ਸ਼ਸਤਰਾਂ ਦੀ ਪੂਜਾ ਕਰਾਉਂਦੇ ਸਨ। ਸ਼੍ਰੀ ਅਕਾਲ ਤਖ਼ਤ ਸਾਹਿਬ ਵਿੱਚ ਜਾਓ ਤੁਸੀਂ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤੋਂ ਉੱਚਾ ਸ਼ਸਤਰਾਂ ਦਾ ਪ੍ਰਕਾਸ਼ ਕੀਤਾ ਹੋਇਆ। ਕੇਸਗੜ੍ਹ ਸਾਹਿਬ ਜਾਓ, ਉੱਥੇ ਵੀ ਸ਼ਸਤਰਾਂ ਦਾ ਪ੍ਰਕਾਸ਼ ਤਖ਼ਤ ਦੇ ਉੱਪਰ ਹੈ, ਉੱਚਾ ਹੈ। ਹਜ਼ੂਰ ਸਾਹਿਬ, ਪਟਨਾ ਸਾਹਿਬ, ਸਭ ਜਗ੍ਹਾ 'ਤੇ ਸ਼ਸਤਰਾਂ ਨੂੰ ਮਹਾਨਤਾ ਕਿਉਂ ਦਿੱਤੀ ਜਾਂਦੀ ਹੈ? ਸ਼ਸਤਰ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਤੱਖ ਸ਼ਕਤੀ ਦਾ ਨਾਮ ਹੈ, ਜੋ ਅਸੀਂ ਪੜ੍ਹਦੇ ਹਾਂ, ਪੂਜਾ ਅਕਾਲ ਕੀ ਪਰਚਾ ਸ਼ਬਦ ਕਾ ਦੀਦਾਰ ਖਾਲਸੇ ਕਾ। ਇਹ ਤਿੰਨ ਗੱਲਾਂ ਅਕਾਲ ਤਖ਼ਤ ਦੀ ਮੋਹਰ ਦੇ ਉੱਤੇ ਲਿਖੀਆਂ, ਪੂਜਾ ਅਕਾਲ ਦੀ, ਪੂਜਾ ਅਕਾਲ ਦੀ ਕੀ ਸ਼ਸਤਰਾਂ ਦੀ ਪੂਜਾ ਹੈ, ਪਰਚਾ ਸ਼ਬਦ ਦਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਮਨ ਨੂੰ ਪਰਚਾਉਂਦੀ, ਸ਼ਬਦ ਬ੍ਰਹਮ ਨਾਲ ਜੋੜਦਾ ਹੈ, ਅਤੇ ਜਾਂ ਦਰਸ਼ਨ ਖਾਲਸੇ ਦਾ ਕਰਨਾ ਹੈ, ਇਹ ਗੁਰੂ ਦਾ ਰੂਪ ਹੈ। ਇਹ ਸਤਿਗੁਰਾਂ ਨੇ ਜੋ ਸਿਧਾਂਤ ਬਖਸ਼ਿਸ਼ ਕੀਤੇ, ਉਹ ਸਿਧਾਂਤਾਂ ਮੁਤਾਬਕ ਖਾਲਸੇ ਨੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਤਿਆਰ ਕੀਤਾ ਅਤੇ ਪੰਜਾਂ ਸ਼ਸਤਰਾਂ ਦਾ ਸ਼ਹੀਦੀ ਅਸਥਾਨ ਉੱਤੇ ਪ੍ਰਕਾਸ਼ ਕਰ ਦਿੱਤਾ।
धूप चंदन चर्च सुमन बरसवाए और धूप तुखा के चंदन दी तिलक ला के चंदन चर्च के फूलां दी बरखा कीती है। संखन की धुन घंटन की कर फूलन की बरखा बरखावे आरती कोट करें सुर सुंदर पेख पुरंदर के बल जावे। शस्त्रां नूं नमस्कार कीती है चौर मुठो तह दयो करवाए और चौर रख दिता शस्त्रां दे उत्ते करन नूं। अजकल तां चौर करन नूं कहिंदे शस्त्रां दे चौर क्यों करदे पर यह नवे जमे जिहड़े साध संगत जी सारा कुछ ही बदली जाणगे। असल पुरातन मर्यादा तख्तां ते जाके देखो उत्थे शस्त्रां नूं चौर हुंदा है। एक सिंह बहाल्यो मुख त्यार ठहराए एक सिंह जथेदार बना के मुख त्यार उस स्थान दा महंत बना के छड़ दिता ते बाकी कुछ सिंघां नूं उहदे मतहत सेवा करन दे लई लंगर पानी दी स्थान दी झाड़ू दी दीप दी सेवा करन लई ला दिता। उसै सिंह थो सत गुर जानियो उह सिंह गुरु साहब जी दा प्रेमी सी गुरु नूं जानण वाला बाणी दे च रंगिया होया सी जिहनूं स्थान फतेहगढ़ साहब दी सेवा दी जिम्मेवारी दित्ती। टहल कर अत ही मन मान्यो ओ बड़े प्रेम नाल टहल करन लगा फतेहगढ़ साहब स्थान दी सेवा करन लगा। बहुत खालसा तह कड़ाहो करवाए बहुत सारा खालसा उथे कड़ाह प्रसाद दीआं देगां करांदा है। बहुत चढ़ावे पंथ चढ़ाए पंथ ने चढ़ावे इन्ने चढ़ा दिते गुरुद्वारा सुंदर बन गया। देहे पर दखनो बाणियां उचारै सिंह उस स्थान ते प्रदक्षिणा करदे ने बाणियां पढ़ते सारा सारा दिन सिंह बाणी पढ़ते सारी सारी रात बाणी पढ़ते नाम अभ्यासी सिंह फतेहगढ़ साहब दी धरती ते जप तप करते हैं। सो पावें जो चित धारें जो मन विच फुरना करते गुरु साहब जी की बाणी दे नाल ओ पूरा हुंदा जो मंग है ठाकुर अपने ते सोई सोई देवै नानक दास मुखते जो बोले इहा उहा सच होवे। बैठाए रबाबी शब्द पढ़वायो रबाबी कीर्तनी उत्थे शब्द पढ़ते हैं मृदंग बजदा है रबाब बजदी है कीर्तन हुंदा गुरु साहब जी दे स्थान ते। इम कर खालसो डेहरो जगायो इस प्रकार खालसा पंथ ने गुरुद्वारा श्री फतेहगढ़ साहब शहीदां सिंघां दी जगह जैन खां नूं मार के सरहंद फतेह करके फिर नवे सिरों तामीर कीती। दोहरा दई जगीर लगाए जाओ श्री गुरुद्वारे साथ फतेहगढ़ साहब गुरुद्वारे नूं सारियां मिसलां ने जगीरां भेटा कीतियां किसी ने 5 किले किसी ने 10 किसी ने 50 किसी ने 100 जिनी जिनी किसी की समर्था सीगी जमीना जड़ियां ने जथेदारां ने बाबा जस्सा सिंह वर्गियां ने चढ़त सिंह वर्गियां ने किसी ने साल दे 100 रुपया किसी ने 500 रुपया एदा गुरुद्वारे फतेहगढ़ साहब दी जगीर बन दिती है। बैठ सो देहरे खाहे सिंह पटे शहर निज हाथ और शहर दे सारे पटे खालसे ने अपने हाथ विच कर ले ने इत्थे बह के सिंह लंगर छकदे रहणगे जोड़ मेला लग्या करेगा एदा दा बंदोबस्त सियाने सरदारा ने कर दिता है। रतन सिंह जिम सुनी थी पिता अपने पास भाई रतन सिंह जी ने अपने पिता राय सिंह तो जो कथा सुनी सी ਉਹ ਭਾਈ ਰਤਨ ਸਿੰਘ ਜੀ ਕਹਿੰਦੇ ਮੈਂ ਇੱਥੇ ਲਿਖ ਦਿੱਤੀ ਹੈ ਫਤਿਹਗੜ੍ਹ ਸਾਹਿਬ ਗੁਰਦੁਆਰਾ ਬਣਾਇਆ ਫਿਰ ਸਾਧ ਸੰਗਤ ਜੀ ਇਹਦੀ ਸੇਵਾ ਪਟਿਆਲੇ ਵਾਲੇ ਰਾਜੇ ਨੇ ਵੀ ਕਰਵਾਈ ਉਹਨੇ ਵੀ ਫਿਰ ਗੁਰਦੁਆਰੇ ਦੀ ਸੇਵਾ ਬਹੁਤ ਜਿਹੜਾ ਭਾਈ ਕਾਨ ਸਿੰਘ ਨਾਭੇ ਦਾ ਮਹਾਨ ਕੋਸ਼ ਹੈ ਉਹਦੇ ਵਿੱਚ ਪੁਰਾਣੇ ਗੁਰਦੁਆਰੇ ਦੀ ਫੋਟੋ ਹੈ ਹੁਣ ਜਿਹੜਾ ਗੁਰਦੁਆਰਾ ਹੈ ਇਹ ਕੰਬਲੀ ਵਾਲੇ ਸੰਤਾਂ ਨੇ ਕਾਲੀ ਭੂਰੀ ਵਾਲੇ ਸੰਤ ਜਿਹੜੇ ਹੋਏ ਨੇ ਮਹਾਂਪੁਰਸ਼ ਕਾਰ ਸੇਵਾ ਵਾਲੇ ਉਹਨਾਂ ਨੇ ਇਹ ਕਰਾਈ ਸੀ ਕੋਈ ਅੱਜ ਤੋਂ 50-60 ਸਾਲ ਪਹਿਲਾਂ ਉਸ ਤੋਂ ਪਹਿਲਾਂ ਜਿਹੜਾ ਗੁਰਦੁਆਰਾ ਮਾਨਕੋਸ਼ ਵਿੱਚ ਦੇਖਦੇ ਹਾਂ ਉਹ ਸੀਗਾ ਜਿਹੜਾ ਰਾਜੇ ਪਟਿਆਲੇ ਨੇ ਸੇਵਾ ਕਰਾਈ ਸੀ ਸਿੰਘਾਂ ਦੇ ਰਾਜ ਦੇ ਵੇਲੇ ਸੋ ਇਸ ਤਰ੍ਹਾਂ ਫਤਿਹਗੜ੍ਹ ਸਾਹਿਬ ਗੁਰਦੁਆਰਾ ਬੜਾ ਸੁੰਦਰ ਬਣ ਗਿਆ। ਲਿਖੀ ਸੋ ਖਾਤਰ ਖਾਲਸਾ ਪੜ ਸੁਣ ਕਰੈ ਅਰਦਾਸ ਖਾਲਸੇ ਦਾ ਭਲਾ ਹੋਵੇਗਾ ਆਉਣ ਵਾਲੇ ਸਮੇਂ 'ਚ ਸਿੰਘ ਕਥਾ ਪੜ੍ਹਿਆ ਕਰਨਗੇ ਆਪਣੇ ਇਤਿਹਾਸ ਦਾ ਉਹਨਾਂ ਨੂੰ ਪਤਾ ਲੱਗੇਗਾ ਇਸ ਕਰਕੇ ਭਾਈ ਰਤਨ ਸਿੰਘ ਜੀ ਨੇ ਪੰਥ ਪ੍ਰਕਾਸ਼ ਵਿੱਚ ਫਤਿਹਗੜ੍ਹ ਸਾਹਿਬ ਦੇ ਬਣਨ ਦੀ ਕਥਾ ਵੀ ਲਿਖ ਦਿੱਤੀ ਹੈ। ਦੋਹਰਾ ਸ਼ਹਿਰ ਮਾਲ ਤੋਂ ਲੁੱਟ ਲਇਓ ਰਹਿਓ ਗੜੀ ਇੱਕ ਮਾਲ ਸਾਧ ਸੰਗਤ ਜੀ ਸ਼ਹਿਰ ਦਾ ਸਾਰਾ ਮਾਲ ਤਾਂ ਸਿੰਘਾਂ ਨੇ ਲੁੱਟ ਲਿਆ ਬੜੇ ਬੜੇ ਵੱਡੇ ਖਜ਼ਾਨੇ ਸਰਕਾਰ ਦੇ ਭਰੇ ਪਏ ਸਿੰਘਾਂ ਦੇ ਕਬਜ਼ੇ 'ਚ ਹੋ ਗਏ ਸਰਹੰਦ ਸ਼ਹਿਰ ਵਿੱਚ 1 ਕਰੋੜ ਰੁਪਈਆ ਸੀ ਜਿਹੜਾ ਖਾਲਸੇ ਦੇ ਹੱਥ ਆ ਗਿਆ ਪਰ ਇੱਕ ਗੜੀ ਜਿਹੜੀ ਸੀ
ਉਹਦੇ ਵਿੱਚ ਅਜੇ ਮਾਲ ਬਾਕੀ ਬਚਿਆ ਪਿਆ ਸੀ। ਜਿਸੈ ਭਾਂਤ ਸੋ ਜਾ ਪੁੱਟਿਓ ਤਿਸ ਕੋ ਸੁਣੋ ਹਵਾਲ। ਜਿਸ ਤਰ੍ਹਾਂ ਉਹ ਗੜੀ ਵੀ ਸਿੰਘਾਂ ਨੇ ਜਾ ਪੁੱਟੀ ਹੈ, ਉਹ ਖਜ਼ਾਨਾ ਵੀ ਖਾਲਸੇ ਦੇ ਹੱਥ ਆਇਆ ਹੈ, ਉਹ ਕਥਾ ਸੁਣੋ। ਜਾਓ ਭਾਈ ਬਾਫਰ ਮਾਲ ਤਾਂ ਲੁੱਟ ਲਇਓ ਆਮ। ਜਿਹੜਾ ਫਾਲਤੂ ਮਾਲ ਸੀਗਾ ਉਹ ਤਾਂ ਲੋਕ ਹੀ ਲੁੱਟ ਕੇ ਲੈ ਗਏ, ਜਿਨ੍ਹਾਂ ਜਿਨ੍ਹਾਂ ਨੂੰ ਮਿਲਿਆ ਸਿੰਘਾਂ ਨਾਲ ਰਲ ਗਏ ਲੁਟੇਰੇ ਵੀ ਸਿੰਘਾਂ ਦਾ ਰੂਪ ਬਣਾ ਕੇ, ਉਹ ਵੀ ਆਪਣੇ ਘਰਾਂ ਨੂੰ ਹੱਥ ਸਾਫ਼ ਕਰਕੇ ਲੈ ਗਏ। ਰਲਿਓ ਖਾਲਸਾ ਸੋ ਸਿੰਘ ਧਰ ਨਾਮ। ਸਿੰਘ ਬਣ ਕੇ ਸਿੰਘਾਂ ਵਾਲੇ ਨਾਮ ਰੱਖ ਕੇ ਲੁਟੇਰੇ ਵੀ ਵਿੱਚ ਰਲ ਜਾਂਦੇ ਸਨ। ਇਹੋ ਜਿਹਾ ਜਦੋਂ ਸਮਾਂ ਆਉਂਦਾ ਹੈ ਨਾ, ਉਸ ਵੇਲੇ ਲੁਟੇਰੇ ਫਟਾਫਟ ਨਾਲ ਰਲ ਜਾਂਦੇ, ਸਿੰਘਾਂ ਵਾਲਾ ਹੀ ਰੂਪ ਬਣਾ ਲੈਂਦੇ, ਦਾੜੀਆਂ ਕੇਸ ਵੀ ਰੱਖ ਲੈਂਦੇ। ਜਦੋਂ ਔਖਾ ਟਾਈਮ ਆਵੇ ਸਿੰਘਾਂ ਦਾ ਸਾਥ ਛੱਡ ਕੇ ਫਿਰ ਸਿਰ ਮੂੰਹ ਬਣਾ ਲੈਂਦੇ। ਪਰ ਉਹ ਲੁਟੇਰੇ ਜਿਹੜੇ ਸਨ ਇੰਨਾ ਕੁ ਸਿੱਖਾਂ ਦਾ ਫਾਇਦਾ ਕਰ ਦਿੰਦੇ ਸੀ ਵੀ ਦੁਸ਼ਮਣ ਨੂੰ ਜਿਹੜਾ ਹੈ ਨਾ ਫੌਜ ਜ਼ਿਆਦਾ ਨਜ਼ਰ ਆਉਂਦੀ ਸੀ, ਦੁਸ਼ਮਣ ਘਬਰਾ ਜਾਂਦਾ ਸੀ ਵੀ ਸਿੱਖ ਬਹੁਤ ਆ ਗਏ ਆ। ਸੋ ਖਾਲਸੇ ਨੇ ਸਰਹੰਦ ਫਤਿਹ ਕਰ ਲਈ, ਲੁਟੇਰਿਆਂ ਨੇ ਬਹੁਤ ਮਾਲ ਲੁੱਟ ਲਿਆ। ਨਕਦ ਮਾਲ ਲਿਓ ਲੋਕਾਂ ਨੇ ਲੁਕਾਏ। ਨਕਦ ਮਾਲ ਸੋਨਾ ਚਾਂਦੀ ਲੋਕਾਂ ਨੇ ਲੁਕਾ ਲਿਆ ਸੀ, ਬਹੁਤ ਜ਼ਿਆਦਾ ਲੁਕਾ ਲਿਆ ਸੀ। ਨੀਹਨ ਮਹਿਲਨ ਹੇਠ ਗਡਵਾਏ। ਉਹਨਾਂ ਨੇ ਆਪਣੇ ਮਕਾਨਾਂ ਦੀਆਂ ਨੀਹਾਂ ਦੇ ਥੱਲੇ ਦੱਬ ਦਿੱਤਾ ਵੀ ਨੀਂਹ ਕੌਣ ਪੱਟੇਗਾ। ਉਹ ਨੀਹਾਂ ਦੇ ਥੱਲੇ ਜਾ ਕੇ ਨਾ ਡੂੰਘੇ ਪੱਟ ਪੱਟ ਕੇ ਟੋਏ ਮਕਾਨਾਂ ਦੀ ਨੀਹਾਂ ਦੇ ਥੱਲੇ ਸੋਨਾ ਚਾਂਦੀ ਹੀਰੇ ਮੋਤੀ ਜੋ ਕਿਸੇ ਕੋਲ ਮਹਿੰਗਾ ਗਹਿਣਾ ਗੱਟਾ ਸੀ ਉਹ ਸਭ ਥੱਲੇ ਲੋਕਾਂ ਨੇ ਦੱਬ ਦਿੱਤਾ ਸੀ। ਉਨ ਭਲ ਜਾਨ ਦਇਓ ਡੂੰਘੋ ਦੱਬ। ਉਹਨਾਂ ਨੇ ਤਾਂ ਆਪਣੇ ਮਾਲ ਨੂੰ ਸੇਵ ਕਰਨ ਵਾਸਤੇ ਵੀ ਡੂੰਘਾ ਦੱਬਿਆ ਕਿ ਜਿੰਨਾ ਮਾਲ ਡੂੰਘਾ ਦੱਬਾਂਗੇ ਉਹਨਾਂ ਬਚਿਆ ਰਹੇਗਾ। ਸਤਿਗੁਰ ਸਰਾਪ ਯਹ ਬਣਵਾਇਓ ਸਬੱਬ। ਪਰ ਇਹ ਅਸਲ 'ਚ ਗੁਰੂ ਕਲਗੀਧਰ ਦਾ ਉਹ ਸਰਾਪ ਪੂਰਾ ਹੋਣ ਦਾ ਬਹਾਨਾ ਬਣ ਰਿਹਾ ਸੀ। ਗੁਰੂ ਸਾਹਿਬ ਦਾ ਇਹ ਸਰਾਪ ਸੀ ਕਿ ਖਾਲਸਾ ਸਰਹੰਦ ਦੀਆਂ ਨੀਹਾਂ ਪੁੱਟ ਦੇਵੇਗਾ। ਹੁਣ ਨੀਹਾਂ ਕਿਵੇਂ ਪੁੱਟੀਆਂ ਗਈਆਂ ਸੁਣੋ। ਉੱਦਾਂ ਤਾਂ ਭਾਵੇਂ ਨਾ ਪੁੱਟਦੇ, ਨੀਹਾਂ ਕਈ ਲੁਟੇਰਿਆਂ ਨੇ ਹੀ ਪੁੱਟ ਛੱਡੀਆਂ। ਕਿਉਂ? ਉਹਨਾਂ ਨੇ ਲਾਲਚ ਕੀਤਾ ਵੀ ਨੀਹਾਂ ਦੇ ਥੱਲੇ ਮਾਲ, ਉਹ ਨੀਹਾਂ ਉਹਨਾਂ ਨੇ ਡੂੰਘੀਆਂ ਪੁੱਟੀਆਂ। ਮਹਾਰਾਜ ਦਾ ਵਚਨ ਪੂਰਾ ਹੋਣਾ ਸੀ, ਸਬੱਬ ਬਣਨਾ ਸੀ। ਉਹ ਕਿਤੇ ਉਹਨਾਂ ਨੇ ਸੁਣ ਲਿਆ ਲੁਟੇਰਿਆਂ ਨੇ ਵੀ ਸਰਹੰਦ ਵਾਸੀਆਂ ਨੇ ਆਪਣਾ ਮਾਲ ਜਿਹੜਾ ਹੈ ਉਹ ਨੀਹਾਂ ਦੇ ਥੱਲੇ ਦੱਬਿਆ ਹੋਇਆ ਹੈ। ਦਰਬ ਡੂੰਘੀ ਲੱਖ ਡੂੰਘੀ ਪਟਵਾਈ। ਥੱਲੇ ਡੂੰਘਾ ਪੈਸਾ ਪਿਆ ਹੋਵੇਗਾ, ਜਿੱਥੇ ਪਿਆ ਉਹ ਤਾਂ ਪੁੱਟਿਆ, ਜਿਹੜੇ ਨਹੀਂ ਵੀ ਪਿਆ ਸ਼ੱਕ ਦੇ ਨਾਲ ਵੀ ਇਹਦੇ ਥੱਲੇ ਵੀ ਹੋਵੇਗਾ, ਇਹਦੇ ਥੱਲੇ ਵੀ ਹੋਵੇਗਾ, ਇਹਦੇ ਥੱਲੇ ਵੀ ਹੋਵੇਗਾ। ਲੱਗੇ ਰਹੇ ਲੋਕ ਪੱਟਣ, ਪੱਟ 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 ਕੇ ਸਰਹੰਦ ਸ਼ਹਿਰ ਦੇ ਮਕਾਨਾਂ ਦੀਆਂ ਨੀਹਾਂ ਸਭ ਸਾਫ਼ ਕਰਤੀ। ਹੁਣ ਫਤਿਹਗੜ੍ਹ ਸਾਹਿਬ ਤੁਸੀਂ ਗੁਰਦੁਆਰਾ ਦੇਖੋ, ਹੁਣ ਤਾਂ ਚਲੋ 10 ਕੁ ਸਾਲ ਤੋਂ ਥੋੜ੍ਹੀ ਜਿਹੀ ਆਬਾਦੀ ਆਲੇ ਦੁਆਲੇ ਕੋਈ ਯੂਨੀਵਰਸਿਟੀ ਬਣ ਗਈ ਹੈ, ਕੋਈ ਕਾਲਜ ਬਣ ਗਏ, ਕੋਈ ਮਾੜਾ ਮੋਟਾ 1% 2% ਥੋੜ੍ਹੀ ਜਿਹੀ ਰੌਣਕ ਹੋ ਗਈ ਹੈ। ਅੱਜ ਤੋਂ 30 ਕੁ ਸਾਲ ਪਹਿਲਾਂ ਜਾਂ 20 ਸਾਲ ਪਹਿਲਾਂ ਵੀ ਅਸੀਂ ਦੇਖਦੇ ਸੀ ਫਤਿਹਗੜ੍ਹ ਸਾਹਿਬ ਮਾਤਾ ਦੇ ਬੁਰਜ 'ਤੇ ਚੜ੍ਹ ਕੇ ਆਲੇ ਦੁਆਲੇ ਖੇਤ ਹੀ ਖੇਤ ਖੇਤ ਹੀ ਖੇਤ ਖੇਤ ਹੀ ਖੇਤ ਹੁੰਦੇ ਸੀ। ਅਤੇ ਸਰਹੰਦ ਸ਼ਹਿਰ ਜਦੋਂ ਵੱਸਦਾ ਸੀ 300 ਸਾਲ ਪਹਿਲਾਂ, ਉਹਨਾਂ ਖੇਤਾਂ ਵਾਲੀ ਥਾਵਾਂ 'ਤੇ ਕਿਲੇ ਹੁੰਦੇ ਸਨ, ਬਿਲਡਿੰਗਾਂ ਹੁੰਦੀਆਂ ਸਨ, ਬਹੁਤ ਆਲੀਸ਼ਾਨ ਬੰਗਲੇ ਹੁੰਦੇ ਸਨ ਮੁਗਲਾਂ ਦੇ। ਕਿਤੇ ਐਡੇ ਵੱਡੇ ਬੰਗਲੇ, ਐਡੇ ਵੱਡੇ ਸ਼ਹਿਰ ਦਾ ਪਸਾਰਾ, ਅਤੇ ਕਿਤੇ ਖੇਤ ਬਣ ਜਾਣ, ਹੈਰਾਨ ਹੋਈ ਦਾ ਵੀ ਕਿੱਦਾਂ ਹੋ ਗਿਆ। ਉਹ ਕਲਗੀਧਰ ਪਾਤਸ਼ਾਹ ਦੇ ਬਚਨ ਸਨ ਕਿ ਇਸ ਸ਼ਹਿਰ ਦੀਆਂ ਨੀਹਾਂ ਪੁੱਟੀਆਂ ਜਾਣਗੀਆਂ, ਇੱਟਾਂ ਚੁੱਕ ਕੇ ਦਰਿਆਵਾਂ 'ਚ ਪਾ ਦਿੱਤੀਆਂ ਜਾਣਗੀਆਂ। ਬਹਾਨਾ ਬਣ ਗਿਆ, ਲੁਟੇਰਿਆਂ ਨੂੰ ਸ਼ੱਕ ਪੈ ਗਿਆ ਵੀ ਥੱਲੇ ਮਾਲ ਹੈ ਨੀਹਾਂ ਦੇ, ਪੱਟ ਦਿਓ ਮਾਲ ਕੱਢਣ ਵਾਸਤੇ। ਭਾਵੇਂ ਉੱਦਾਂ ਇੰਨਾ ਜ਼ੋਰ ਲਾਉਂਦੇ ਕਿ ਨਾ ਲਾਉਂਦੇ, ਪਰ ਲਾਲਚ ਬੁਰੀ ਬਲਾ ਹੈ। ਲੋਕਾਂ ਨੇ ਆਪ ਹੀ ਪੱਟ ਪੁੱਟ ਕੇ ਥੱਲਿਓਂ ਖਾਲੀ ਕਰ ਛੱਡੀਆਂ ਨੀਹਾਂ। ਹਾਂਜੀ, ਇਮ ਕਰ ਸ਼ਹਿਰ ਸਭ ਮੁੱਢੋਂ ਖਟਾਈ। ਇਹ ਤਾਂ ਸ਼ਹਿਰ ਸਰਹੰਦ ਮੁੱਢੋਂ ਪੱਟਿਆ ਗਿਆ, ਖਤਮ ਹੋ ਗਿਆ, ਨਾਮੋ ਨਿਸ਼ਾਨ ਨੇਸਤੋ ਨਾਬੂਦ ਹੋ ਗਿਆ। ਸਤਿਗੁਰ ਕਹੀ ਥੀ ਪ੍ਰਿਥਵੀ ਪਲਟਾਵਨ। ਮਹਾਰਾਜ ਨੇ ਤਾਂ ਕਿਹਾ ਸੀ ਪ੍ਰਿਥਵੀ ਪਲਟ ਜਾਏਗੀ, ਭਾਵ ਧਰਤੀ ਥੱਲੇ ਉੱਪਰ ਆ ਜਾਏਗੀ, ਉਹ ਗੱਲ ਹੋ ਗਈ। ਸਤਿਗੁਰ ਬਚਨ ਨਾ ਖਾਲੀ ਜਾਵਨ। ਬਚਨ ਖਾਲੀ ਨਹੀਂ ਹੈ, ਪ੍ਰਿਥਵੀ ਪਲਟਣ ਦਾ ਹੀ ਹੁੰਦਾ ਨਾ ਵੀ ਜਿਹੜੀਆਂ ਉੱਪਰ ਬਿਲਡਿੰਗਾਂ ਉਹ ਜ਼ਮੀਨ 'ਚ ਗਰਕ ਖਤਮ ਹੋ ਗਈਆਂ, ਅਤੇ ਜਿਹੜੀ ਜ਼ਮੀਨ ਸੀ ਉੱਪਰ ਆ ਗਈ, ਜਿਹੜੀ ਜ਼ਮੀਨ ਉਹਨਾਂ ਬਿਲਡਿੰਗਾਂ ਦੇ ਥੱਲੇ ਦੱਬੀ ਸੀ ਉੱਪਰ ਆ ਗਈ, ਉੱਥੇ ਹਲ ਵਗਣ ਲੱਗ ਪਏ, ਹਲ ਵਗ ਕੇ ਖੇਤੀ ਹੋਣ ਲੱਗ ਪਈ, ਹੁਣ ਉੱਥੇ ਫਸਲਾਂ ਹੁੰਦੀਆਂ। ਹਾਂਜੀ, ਸਤਿਗੁਰ ਕਰੇ ਥੇ ਤੱਤੇ ਵਾਕ। ਮਹਾਰਾਜ ਨੇ ਤੱਤੇ ਵਾਕ ਕੀਤੇ ਸਨ, ਵੀਰ ਰਸ ਵਿੱਚ ਆ ਕੇ ਗੁੱਸੇ 'ਚ ਆ ਕੇ ਕਿਹਾ ਸੀ ਸਰਹੰਦ ਉੱਜੜ ਜਾਏਗੀ। ਹਾਂਜੀ, ਗਏ ਸਾੜ ਵਾਹ ਪਾਣੀ ਲਾਕ। ਤੱਤੇ ਵਾਕਾਂ ਨੇ ਪਾਣੀ ਵੀ ਸਾੜ ਦਿੱਤਾ, ਭਾਵ ਇੰਨਾ ਉਹ ਮਹਾਰਾਜ ਦਾ ਬਚਨ
वीर रस विच होया सी कि सरहंद दा नामो निशान खत्म हो गया, कलगीधर पातशाह दी रसना तो निकले बोल पूरे हो गए। सतगुर बचन सो तिखी तलवार, सतगुरां दे बचन तिखी तलवार दी तरह हन, कौन उनां दी चाल चल सकदा है। वह नह छोड़ा जो लुके पताल, भावें कोई पताल विच जाके लुक जावे गुरां दे बचन पिछा नहीं छड़दे। हांजी, बार तीजी भयो शहर लुटाई, तीजी बार शहर खालसे ने लुटिया, पहला बंदे बहादुर दे समय लुटिया, फिर 1757 विच ते फिर हुण लुटिया है। सरदारन हाथ बड़ दौलत आई, जैन खान नूं मार के सरहंद लुट के सिंह सरदार माला माल हो गए, बहुत माया खालसे दे हाथ लगी है। दोहरा राय सिंह खत्री हुतो मुल्क उगराहन दार, एक सरहंद दा राय सिंह खत्री सी जेड़ा मामला उगराया करदा सी, टैक्स कठा करया करदा सी। जाटपुरा के उन टिगा एक लीनी गड़ी सुवार, जाटपुरे दे लागे उन एक गड़ी बनाई हुई सी, किला बनाया होया सी। चौपाई बड़े लोक ले बड़ माल, बहुत सारे लोग अपना माल मत्ता ले के उस गड़ी च लुक गए सन। उसको सुनियो सरदारन हवाल, हुण उसी गल जस्सा सिंह आलू वालिए वर्गे सरदारा नूं पता लगी। वड्डो किलो गयो लुटियो सारो, वड्डा किला तां सिंघां ने लुट के ढा दिता सारा। तबे सरदारन यो जी अतारो, सिंघां सरदारां दे मन विच ख्याल आया। दोहरा सरदारन माल तकाए कै गड़ी लई अटकाए, सिंघां सरदारां ने ओ गड़ी नूं वी घेरा पा लिया। इसकी जपती हम करें पाछै लिहो बटाए, कहण लगे पहला इहदा माल जपत करिए फिर इहदे नाल गल करांगे। बुड्ढो सिंह भाई हो तो चंबो वालो जाओ जोए, बुड्ढा सिंह भाई कासी जेड़ा चंबोवाल वाला, फतेह सिंह को पोतरो निबाब बंदा कियो थोए, जो फतेह सिंह दा पोतरा सीगा, जो फतेह सिंह ने सूबे नू मारिया सी ना सरहंद दे नू वजीर खान नू, ते इस करके बंदे बहादुर ने फतेह सिंह नू सूबे इत्थों दा सूबेदार बनाया सीगा। आली सिंह, माली सिंह, फतेह सिंह, बाज सिंह, ये सारे मुखी सरदार उस वेले बंदे बहादुर दे नाल सन। उन्हां विच्चों साध संगत जी जिहड़ा फतेह सिंह सी उहदा पोतरा बुढ़ा सिंह, ये जदों दुबारा सिंघां ने सरहंद फतेह कीती तां उह वी उत्थे आया होया सी। जाओ पई हो तो मलवईयन मैं हुछियार, मलवईयां विच्चों सीगा क्योंकि ये जिहड़े सन ये मलवई सन फतेह सिंह दे परिवार वाले, ये बड़ा हुशियार सीगा। हांजी, लयो किला उन टके चुकार, उन्हें सिंघां नूं टके देने करके ओ किला ले लिया। 80,000 करियो सबन सुनाए, सिंघां नूं कहण लगा 80,000 मैं तुहानूं देंगा, बाकी जो कुछ मेरा होवेगा। 25,000 की ओ गुप्त नजर आए, 25 गुप्त खालसे नूं अरदासे करा दिता। दोहरा बुढ़ा सिंह सोउ जपत्यो कर कर बहुत कलेश, बुढ़ा सिंह ने जंग युद्ध करके हवेली जप्त कर ली। ਕਾਢੀ ਨਾਰ ਨੰਗਿਆਏ ਉਨ ਕੁਛਕ ਨਾ ਕਿਓ ਅੰਦੇਸ਼, ਉਹਨੇ ਉੱਥੇ ਜਿਹੜੀਆਂ ਇਸਤਰੀਆਂ ਸਾਨੂੰ ਬਾਹਰ ਕੱਢ ਦਿੱਤੀਆਂ ਤੇ ਸਾਰੇ ਕੜੀ ਤੇ ਕਬਜ਼ਾ ਕਰ ਲਿਆ। ਜਾਓ ਪਈ ਤਹਾਂ ਸਰਾਪ ਬੜ ਨਾਰਨ ਦਇਓ, ਤਾਂ ਉਸ ਵੇਲੇ ਉਹਨਾਂ ਮਾਈਆਂ ਨੇ ਸਰਾਪ ਦੇ ਦਿੱਤਾ। ਸੋ ਬੁੱਢਾ ਸਿੰਘ ਉੱਪਰ ਪਇਓ, ਬੁੱਢਾ ਸਿੰਘ ਤੇ ਪੈ ਗਿਆ। ਧਰਮ ਖੋਇਓ ਔ ਰਹਿਓ ਨਾ ਧਨ, ਧਨ ਵੀ ਗਿਆ ਤੇ ਧਰਮ ਵੀ ਗਿਆ। ਉਸ ਦਿਨ ਤੇ ਉਸ ਆਇਓ ਘਟਨ, ਉਹਦਾ ਫਿਰ ਦਿਨੋ ਦਿਨ ਪ੍ਰਤਾਪ ਘਟਣ ਲੱਗਾ। ਵਹੀ ਕਿਲੋ ਪਸਿੰਦ ਸਿੰਘਨ ਕੀਓ, ਸੋ ਉਹ ਕਿਲਾ ਫਿਰ ਸਿੰਘਾਂ ਦੇ ਕੋਲ ਆ ਗਿਆ। ਸ਼ਹਿਰ ਸਰਾਪ ਤੇ ਇੱਕ ਵੱਲ ਥੀਓ, ਉਹ ਗੜੀ ਨੂੰ ਬਚਾਉਣਾ ਚਾਹੁੰਦਾ ਸੀ ਵੀ ਗੜੀ ਮੈਂ ਕਬਜ਼ਾ ਕਰਕੇ ਇੱਥੇ ਰਵਾਂਗਾ, ਪਰ ਖਾਲਸਾ ਜੀ ਗੁਰੂ ਸਾਹਿਬ ਦਾ ਸਰਾਪ ਸੀ ਵੀ ਗੜੀ ਰਹਿਣੀ ਕੋਈ ਨਹੀਂ ਇੱਥੇ, ਨਾ ਕੋਈ ਗੜੀ, ਨਾ ਕੋਈ ਕਿਲਾ, ਨਾ ਕੋਈ ਇੱਥੇ ਕੋਠੀ, ਨਾ ਬੰਗਲਾ, ਸਭ ਖਤਮ ਹੋ ਜਾਣੇ। ਉਹ ਵੀ ਸਮਾਂ ਪਾ ਕੇ ਸਭ ਖਤਮ ਹੋ ਗਏ। ਹੁਤੋ ਸਿਰਹੰਦੋ ਨਾਮ ਨਿਆਰਾ, ਸਿਰਹੰਦੋ ਦਾ ਨਾਮ ਵੱਖਰਾ ਹੋਇਆ। ਸ੍ਰੀ ਮੁਖ ਹੂੰ ਤੇ ਜੱਟਪੁਰ ਉਚਾਰਾ, ਜਿਹਦਾ ਨਾਮ ਜੱਟਪੁਰਾ ਸੀਗਾ, ਮਹਾਰਾਜ ਦਸਵੇਂ ਪਾਤਸ਼ਾਹ ਜੀ ਨੇ ਵੀ ਉੱਥੇ ਜੱਟਪੁਰਾ ਹੀ ਲਿਖਿਆ ਸੀ। ਦੋਹਰਾ ਲੀਨੇ ਟਕੇ ਨਿਬੜਾਏ ਜਬ ਦਿਓ ਠਾਣੋ ਸਿੰਘਨ ਪਾਏ, ਉਹਦੇ ਸਿੰਘਾਂ ਦਾ ਠਾਣਾ ਪਾ ਕੇ ਬੁੱਢਾ ਸਿੰਘ ਬਹਿ ਗਿਆ। ਫਿਰ ਬੁੱਢਾ ਸਿੰਘ ਜੋੜ ਹੱਥ ਲੀਨੋ ਸਾਲ ਚੁਕਾਏ, ਉਹਨੇ ਸਾਲ ਦੇ ਪੈਸੇ ਖਾਲਸੇ ਨੂੰ ਦੇਣੇ ਕਰ ਲਏ ਤੇ ਸਰਹੰਦ ਦਾ ਕਬਜ਼ਾ ਲੈ ਲਿਆ। ਚਾਓ ਪਈ ਤਾਓ ਫਿਰ ਗੜੀ ਬੁੱਢਾ ਸਿੰਘ ਲਈ, ਇਹ ਗੜੀ ਬੁੱਢਾ ਸਿੰਘ ਨੇ ਲੈ ਲਈ ਸਰਹੰਦ ਦੇ ਵਿੱਚ ਪ੍ਰਬੰਧ ਕਰਨ ਵਾਸਤੇ। ਹੁਤੇ ਮੱਧ ਪਿੰਡ ਜੇ ਬਾਗਣ ਤਈ, ਜਿਹੜੇ ਆਲੇ ਦੁਆਲੇ ਬਾਗ ਸਨ ਸਰਹੰਦ ਦੇ, ਔਰ ਗਿਰਦ ਲਇਓ ਖਾਲਸੇ ਰੋਕ, ਬਾਕੀ ਇਲਾਕਾ ਖਾਲਸੇ ਨੇ ਰੋਕ ਲਿਆ। ਸਿੱਖਣ ਵਯੋ ਦੁੱਖ ਦੁਸ਼ਟ ਲੋਕ, ਸੋ ਖਾਲਸਾ ਜੀ ਉਸ ਵੇਲੇ ਦੁਸ਼ਟਾਂ ਨੂੰ ਸੋਧ ਕੇ ਸਰਹੰਦ ਦੇ ਵਿੱਚ
फतेहगढ़ साहब गुरद्वारा बनाया। फिर सरहद के उत्ते महाराजा पटियाला का प्रबंध भी रहा। कई रंग आए कई गए तो हौले हौले सिंह ने यह सारे इलाके फतेह किए सन। पंथ प्रकाश की एक कथा सात संगत जी आप सरवण कर रहे हो। ऐतवार शाम तक दास ने हाजरी भरनी है। इस तरह अगे फिर जिमें परमेश्वर का हुक्म होगा नदी नाम संजोगी मेले होंगे है। सो आप जी हाजरियां भर के गुरु साहब जी के खालसे का इतिहास सरवण करो।